ਜਾਣੇ ਹੈ ਉੱਥੇ ਭਾਈ ਪੰਡਤ ਗੁਰੂ ਗ੍ਰੰਥੀ ਵਿਦਵਾਨ ਕੀ ਉਪਦੇਸ਼ ਦਿੰਦੇ ਆ, ਉਧਰ ਧਿਆਨ ਹੀ ਨਹੀਂ ਦਿੰਦੇ। ਤਾਂ ਸ਼ੀਟਾ ਲਗਾਈਏ ਤੁਸੀਂ ਪਿਤਾ ਜੀ ਦੀ, ਅਸੀਂ ਬਜ਼ੁਰਗਾਂ ਦੀ ਮਾਂ ਬਾਪ ਦੀ ਸ਼ੀਟਾ ਲਗਾਉਂਦੇ, ਕਿੰਨੀ ਸੁੰਦਰ ਦਸ ਪਲੱਕੜ ਦੀ ਆਪਣੇ ਹੱਥਾਂ ਦੇ ਨਾਲ ਲਟਾਉਂਦੇ ਹੈ। ਪਰ ਅਗਨੀ ਦਾਨ ਦੇਣ ਤੋਂ ਪਹਿਲਾਂ ਉੱਥੇ ਪੰਜ ਪਿੰਡ ਦਿੱਤੇ ਜਾਂਦੇ। ਪਿੰਡਾਂ ਦੀ ਮੈਂ ਤੁਹਾਨੂੰ ਇੱਕ ਰਸਮ, ਦੇਖੋ ਭਜਨ ਬੋਲਣੇ ਤੁਹਾਡੇ ਵਾਸਤੇ ਵੀ ਸੌਖੇ, ਗਰੜ ਪੁਰਾਣ ਪੜ੍ਹਨਾ ਵੀ ਸੌਖਾ, ਪਰ ਉਹਦੀ ਗਹਿਰਾਈ ਕੀ ਹੈ? ਪ੍ਰੇਤ ਕਲਪ ਦੀ ਮੁਕਤੀ ਦਾ ਸਾਧਨ ਕੀ ਦੱਸਿਆ ਗਿਆ? ਮੈਂ ਸੂਖਸ਼ਮ ਰੂਪ ਦੇ ਵਿੱਚ ਤੁਹਾਨੂੰ ਉਹਦੀ ਪ੍ਰਮਾਣਤਾ ਦੇ ਦਿੱਤੀ। ਗੁਰੂ ਮਹਾਰਾਜ ਕੀ ਕਹਿੰਦੇ? ਪੰਜ ਪਿੰਡ ਦੇ ਕੇ ਬੇਟਾ ਇੱਕ ਅਗਨੀ ਦਾ ਦਾਨ ਦਿੰਦਾ, ਚਾਰ ਪਿੰਡ ਚੌਥੇ ਵੱਲ ਦੇ ਕੇ ਅੱਠ ਬਲੀਆਂ ਦੇ ਕੇ ਅਸੀਂ ਇੱਕ ਅਸਤੀਆਂ ਨੂੰ ਉਠਾਉਂਦੇ ਹਾਂ। ਆਓ ਪੰਡਿਤ ਜੀ, ਸਾਡੇ ਘਰ ਵਿੱਚ ਗਰੜ ਪੁਰਾਣ ਦੀ ਕਥਾ ਨੂੰ ਆਰੰਭ ਕਰਦੇ। ਗਰੜ ਪੁਰਾਣ ਦਾਨ ਨੂੰ ਪਹਿਚਾਣ ਦਾ ਰਸਤਾ ਵੀ ਜਿਹੜਾ ਹੈ ਉਹ ਬੰਦੇ ਕੋਲ ਕੋਈ ਨਾ ਕੋਈ ਹੋਣਾ ਚਾਹੀਦਾ। ਪਤਨੀ ਨੇ ਕਿਹਾ ਜਾਓ, ਰਾਜਾ ਅਕਬਰ ਨੇ ਕਿਹਾ ਸੀ, ਪਹੁੰਚ ਗਿਆ ਰਾਜੇ ਦੇ ਦਰਬਾਰ ਵਿੱਚ, ਦਰਬਾਰ ਨੂੰ ਕਿਹਾ ਵੀ ਜਾ ਕੇ ਚੌਧਰੀ ਆਏ। ਦਰਬਾਰ ਨੂੰ ਜਾ ਕੇ ਕਹਿੰਦਾ ਮਹਾਰਾਜ ਚੌਧਰੀ, ਕਹਿੰਦੇ ਅੰਦਰ ਦੇ। ਰਾਜਾ ਅਕਬਰ ਦੋਨੇ ਹੱਥ ਫੈਲਾ ਕੇ ਇੱਕੋ ਗੱਲ ਕਹਿੰਦਾ, ਹੇ ਅੱਲਾ ਮੀਆਂ, ਮੈਨੂੰ ਇੰਨੀ ਦੌਲਤ ਦੇ, ਮੈਂ ਲੋਕਾਂ ਨੂੰ ਦਾਨ ਦੇਣਾ। ਜਿਸ ਵਕਤ ਚੌਧਰੀ ਨੇ ਇੰਨੇ ਸ਼ਬਦ ਸੁਣੇ, ਉਹ ਤਾਂ ਵਾਪਸ ਰਾਜਾ ਅਕਬਰ ਆਵਾਜ਼ ਦਿੰਦਾ ਉੱਠ ਕੇ, ਕਹਿੰਦਾ ਚੌਧਰੀ ਕਿੱਧਰ ਆਇਆ, ਮੰਗ ਕੀ ਚਾਹੀਦਾ, ਕਹਿੰਦੇ ਮੈਂ ਕੀ ਮੰਗਾ, ਤੂੰ ਤਾਂ ਮੈਨੂੰ ਜ਼ਿਆਦਾ ਦਿਖਾ ਰਹੀ। ਜਿਸ ਨੇ ਸ਼ੋਕ ਸਭਾ ਤਾਂ ਨਹੀਂ, ਮੈਂ ਸ਼ਰਧਾਂਜਲੀ ਸਭਾ ਕਹਾਂਗਾ, ਇਸ ਸ਼ਰਧਾਂਜਲੀ ਸਭਾ ਦੇ ਵਿੱਚ ਬੈਠੇ ਇਸ ਪਰਿਵਾਰ ਦੇ ਨਾਲ ਆਏ ਸਮੂਹ ਗਣਮਾਨਯ ਵਿਅਕਤੀ, ਮੇਰੀਆਂ ਭੈਣਾਂ ਬੀਬੀਆਂ, ਸ਼੍ਰੀ ਚਮਨ ਲਾਲ ਜੀ ਜਿਨ੍ਹਾਂ ਨੂੰ ਵਪਾਰ ਔਰ ਸਮਾਜਿਕ ਜਗਤ ਦੇ ਵਿੱਚ ਲਾਲ ਭਾਈ ਦੇ ਨਾਮ 'ਤੇ ਜਾਣਿਆ ਜਾਂਦਾ ਸੀ। ਮੰਤਰਾਂ ਦਾ ਉਚਾਰਨ ਕਰਕੇ ਅੱਜ ਦੀ ਇਸ ਸ਼ੋਕ ਸਭਾ ਨੂੰ ਵਿਸਰਜਨ ਕਰੀਏ। ਖਾਸ ਤੌਰ 'ਤੇ ਦੇਵੀ ਕਲਾ ਮੰਦਰ ਪ੍ਰਬੰਧਕ ਕਮੇਟੀ ਅਤੇ ਸਾਡੇ ਪ੍ਰਧਾਨ ਸ਼੍ਰੀ ਸ਼ੀਤਲ ਵਿੱਚ ਅਜੇ ਸਪੀਤੀ ਵੱਲੋਂ ਵੀ ਸ਼ਰਧਾ ਸੁਮਨ ਮੈਂ ਅਰਪਣ ਕਰਨਾ ਵਾਂ। ਗਾਇਤਰੀ ਮੰਤਰਾਂ ਦਾ ਉਚਾਰਨ ਔਰ ਜਿਹੜੇ ਕੁੜਮ ਬਰਾਦਰੀ ਨਾਨਕਾ ਦਾਤਕਾ ਸਾਡੇ ਅਰੋਵੰਸ਼ ਦੇ ਵਿੱਚ ਵੀ ਪਗੜੀ ਜਾਂ ਕੁਤੌਲੀਆ ਲੈ ਕੇ ਆਉਂਦੇ ਆ, ਅੱਗੇ ਲੈ ਕੇ ਆਓ, ਬੱਚੇ ਨੂੰ ਅਸ਼ੀਰਵਾਦ ਦੇ ਕੇ ਕਾਰਜ ਨੂੰ ਸੰਪੂਰਨ ਕਰੀਏ। ਭੋਜਨ ਦਾ ਇੰਤਜ਼ਾਮ ਹੈ, ਲੰਗਰ ਸਾਰੇ ਗ੍ਰਹਿਣ ਕਰਕੇ ਜਾਣਾ, ਔਰ ਚਾਹੇ ਇੱਧਰ ਖੜੇ ਹੋ ਕੇ ਮੋਹ ਰਾਣੀ ਹਾਜੀ, ਇੱਕ ਮਿੰਟ ਯਾਰ, ਬਾਈ ਜੀ ਨੂੰ ਬੇਟਾ ਮਿਲ ਰਿਹਾ, ਬਾਈ ਜੀ ਨੂੰ, ਬਾਈ ਜੀ ਆਓ ਵੀ ਉਹ ਅਸ਼ੀਰਵਾਦ।
फिर भी
तेरिया अखा विच आंसू है पर वो आंसू सानू दिखाई नहीं देते। अज अरोड़ा साहब कथा का प्रसंग आंसू तो ही शुरू करते गर्ड पुराण के विच एक शब्द आता है गर्व रोगे पुराण ती शमशान। एक गल सुनन वाली जिस वक्त मां ने उस काली कोठड़ी दे विच जीव श्वास ले लिया है ज्ञान दिता है इन्नी सोध दिती है सजना वास्ते रिश्तेदार वास्ते यार दोस्तों वास्ते कर्म को कर्म किए से दुख में कभी पाना प्रभु मैं तो चरणा का सिमरन करांगा साल के एक एक बाल रूप के आन के बालक जन्म लेता है माताएं बैठी हैं आते हैं तो प्रकाश एक दीपक के नीचे अंधेरा होता है वो भी अंधकार क्या सोए जो अन्न सोया है उसी जगाने की कोई गुरु महाराज कहते ज्ञान मैं देना है ज्ञान भी देना है कहता हे प्रभु हे मेरे गुरु महाराज मैं ठीक हो जावांगा ते तेरे चरणा का ना मैं एक सिमरन कर परमात्मा उसकी फरियाद भी सुन लेंगे जिस वक्त ठीक होता है बाल भी कहता भी रब कि रब न देखा कि मैं नहीं जानता कोई रब है कि परमात्मा है रब है साढ़े अंदर बैठे लख मंदिर गुरुद्वारा गिरजाघर मसीतां में चले जाइए उत्थे मन नूं सकून मिलता है शांति मिलती है गल्लां भी मूह जांदा परमात्मा दा तेरे अंदर एक चौकड़ी लगा के बैठा है जिस वक्त तू योग साधना दे एकाग्र चित होके बैठना है ना अपनी अंतरक आत्मा को हृदय में उठा के दसवें द्वार पे है दसवें द्वार पे आत्मा जाती नहीं रस्ते में अरोड़ा साहब नौ शैतान बैठे हैं ना के काम क्रोध मोह लोभ अहंकार विषय विकार ईर्ष्या द्वेष बंदा कहने में रब को पाना है मारे कहते हैं नौ शत्रुआ दे विच एक शत्रु नु भी मार दे ते तू मैनू प्राप्त कर पहली गल क्रोध नी मरदा ते रब नु पाना तो बड़ी दूर दी गल शास्त्र च लिखे क्रोध का नाश और बुद्धि का विकास होता है क्रोध एक मिनट रह मार दियो वट दियो कट दियो बाद में चिड़िया चुपी खेत फिर पछतावा शमशान भूमि जाने हैं मारा कम ना करो असी भी इतने एक दिन आना कहने
ਸਾਡੀ ਵੀ ਫੋਟੋ ਲੱਗਣੀ ਹੈ, ਅਸੀਂ ਵੀ ਮੰਨਣਾ ਹੈ। ਇੱਕ ਖੜੀ ਦੇ ਵਿੱਚ ਗਿਆਨ ਦੀ ਅਹਿਮੀਅਤ ਨੂੰ ਕਿੰਨਾ ਪ੍ਰਾਪਤ ਕਰ ਲੈਂਦੇ। ਜਿਸ ਵਕਤ ਅਸੀਂ ਅਰੋੜਾ ਸਾਹਿਬ ਸ਼ਮਸ਼ਾਨ ਭੂਮੀ ਤੋਂ ਬਾਹਰ ਆਉਂਦੇ, ਕਿੱਦਾਂ ਸਕੂਟਰ ਚੱਕ ਕੇ ਦੌੜਨੇ, ਉਹ ਸਾਰੀ ਦੁਨੀਆ ਦੇ ਨਾਲ ਜੋ ਹੋਗਾ ਸੋ ਦੇਖਾ ਜਾਏ। ਵੇਦ ਪੁਰਾਣ ਸ਼ਾਸਤਰ ਦੀ ਕਥਾ ਲਓ, ਅੱਜ ਇਸਦਾ ਵੀ ਵਰਣਨ ਕਰਦੇ ਹਾਂ। ਪਹਿਲੀ ਗੱਲ ਤਾਂ ਅਸੀਂ ਸੱਤ ਸੰਗ ਦੇ ਵਿੱਚ ਜਾਂਦੇ ਨੇ, ਜਾਣੇ ਹੈ ਉੱਥੇ ਭਾਈ ਪੰਡਿਤ ਗੁਰੂ ਗ੍ਰੰਥੀ ਵਿਦਵਾਨ ਕੀ ਉਪਦੇਸ਼ ਦਿੰਦੇ ਆ, ਉੱਧਰ ਧਿਆਨ ਹੀ ਨਹੀਂ ਦਿੰਦੇ। ਜੇ ਧਿਆਨ ਦੇਣੇ ਹੈ ਤੇ ਉਸ ਗਿਆਨ ਨੂੰ ਪ੍ਰਾਪਤ ਨਹੀਂ ਕਰਦੇ। ਰਜੇਸ਼ ਜੀ ਕਿੰਨੀ ਸੁੰਦਰ ਸ਼ੀਟਾਂ ਲਗਾਈਏ ਤੁਸੀਂ ਪਿਤਾ ਜੀ ਦੀ, ਅਸੀਂ ਬਜ਼ੁਰਗਾਂ ਦੀ ਮਾਂ ਬਾਪ ਦੀ ਸ਼ੀਟਾਂ ਲਗਾਉਂਦੇ ਹਾਂ, ਕਿੰਨੀ ਸੁੰਦਰ ਦਸ ਪਲੱਕੜ ਦੀ ਆਪਣੇ ਹੱਥਾਂ ਦੇ ਨਾਲ ਲਟਾਨੇ ਹੈ। ਪਰ ਅਗਨੀ ਦਾਨ ਦੇਣ ਤੋਂ ਪਹਿਲਾਂ ਉੱਥੇ ਪੰਜ ਪਿੰਡ ਦਿੱਤੇ ਜਾਂਦੇ। ਇਹ ਪਿੰਡਾਂ ਦੀ ਮੈਂ ਤੁਹਾਨੂੰ ਇੱਕ ਰਸਮ ਦੇਖੋ, ਭਜਨ ਬੋਲਣੇ ਤੁਹਾਡੇ ਵਾਸਤੇ ਵੀ ਸੌਖੇ, ਗਰੜ ਪੁਰਾਣ ਪੜ੍ਹਨਾ ਵੀ ਸੌਖਾ ਹੈ, ਪਰ ਉਹਦੀ ਗਹਿਰਾਈ ਕੀ ਹੈ, ਪ੍ਰੇਤ ਕਲਪ ਦੀ ਮੁਕਤੀ ਦਾ ਸਾਧਨ ਕੀ ਦੱਸਿਆ ਗਿਆ, ਮੈਂ ਸੂਖਸ਼ਮ ਰੂਪ ਦੇ ਵਿੱਚ ਤੁਹਾਨੂੰ ਉਹਦੀ ਪ੍ਰਮਾਣਤਾ ਦੇ। ਗੁਰੂ ਮਹਾਰਾਜ ਕੀ ਕਹਿੰਦੇ, ਪੰਜ ਪਿੰਡ ਦੇ ਕੇ ਬੇਟਾ ਇੱਕ ਅਗਨੀ ਦਾ ਦਾਨ ਦਿੰਦਾ, ਚਾਰ ਪਿੰਡ ਚੌਥੇ ਵਾਲੇ ਨੂੰ ਦੇ ਕੇ, ਅੱਠ ਬਲੀਆਂ ਦੇ ਕੇ ਅਸੀਂ ਇੱਕ ਅਸਤੀਆਂ ਨੂੰ ਉਠਾਉਂਦੇ ਹਾਂ। ਆਓ ਪੰਡਿਤ ਜੀ ਸਾਡੇ ਘਰ ਵਿੱਚ ਗਰੜ ਪੁਰਾਣ ਦੀ ਕਥਾ ਨੂੰ ਆਰੰਭ ਕਰੀਏ। ਗਰੜ ਪੁਰਾਣ ਦਾ ਮਹੱਤਵ ਜਾਣਦੇ ਹੋ, ਜਿੰਨੇ ਵੀ ਗੁਰੂ ਪੀਰ ਫਕੀਰ ਮਹਾਂਪੁਰਸ਼ ਆਏ ਆ ਉਹਨਾਂ ਨੇ ਨਾ ਲੀਲਾ ਕੀਤੀ ਹੈ, ਉਹਨਾਂ ਦੀ ਅਹਿਮੀਅਤ ਨੂੰ ਕੋਈ ਪਹਿਚਾਨ ਨਹੀਂ ਸਕਿਆ। ਗਰੜ ਪੁਰਾਣ ਚੌਥੇ ਵਾਲੇ ਆਰੰਭ ਕਿ ਮਾਂ ਬਾਪ ਦੇ ਨਿਮਿਤ ਮੈਂ ਕਰਮ ਕਿਸ ਤਰ੍ਹਾਂ ਕਰਾਂ। ਗੁਰੂ ਮਹਾਰਾਜ ਕੀ ਕਹਿੰਦੇ, ਨੌਵੇਂ ਦਿਨ ਗੰਗਾ ਮਈਆ, ਰਜੇਸ਼ ਜੀ ਤੁਸੀਂ ਗਏ ਗੰਗਾ ਮਈਆ, ਜਾ ਕੇ ਤੁਸੀਂ ਉਸ ਗੰਗਾ ਮਈਆ ਦੀ ਗੋਦ ਦੇ ਵਿੱਚ ਅਸਥੀਆਂ ਨੂੰ ਜਲ ਪ੍ਰਵਾਹ ਕੀਤਾ, ਕਣਖਲ ਕਿਉਂ ਜਾਂਦੀ, ਕਣਖਲ ਦੀ ਅਹਿਮੀਅਤ ਕਿਆ ਦੱਸੀ ਹੈ। ਮਹਾਰਾਜ ਕਹਿੰਦੇ ਆ ਕਿੱਥੇ ਗੰਗੋਤਰੀ ਕਿੱਥੇ ਕਲਕੱਤਾ, ਕਣਖਲ ਕੀ ਹੈ, ਕਣਖਲ ਮਾਂ ਦੇ ਚਰਨ ਦੱਸੇ। ਦੇਖੋ ਅਸੀਂ ਸੱਚੇ ਸਾਹਿਬ ਅਗਰ ਕੋਈ ਚੀਜ਼ ਹੁੰਦੀ ਹੈ, ਅਸੀਂ ਗੁਰੂ ਪਰਮਾਤਮਾ ਜਾਂ ਧਰਮ ਸਥਾਨ ਤੇ ਜਾਂਦੇ ਹਾਂ ਤਾਂ ਪ੍ਰਭੂ ਦੇ ਮੂੰਹ ਵਿੱਚ ਚਰਨਾਂ ਵਿੱਚ ਰੱਖਣਾ ਹੈ ਤੇ ਉੱਥੇ ਮਾਂ ਦੇ ਚਰਨ ਬਣੇ ਆ, ਚਰਨਾਂ ਵਿੱਚ ਜਾ ਕੇ ਅਸੀਂ ਅਸਤੀਆਂ ਨੂੰ ਜਲ ਪ੍ਰਵਾਹ ਕਰਨਾ। ਬ੍ਰਹਮ ਲੋਕ ਦੇ ਵਿੱਚ ਗੰਗਾ ਪਹੁੰਚੀ ਕਿੱਦਾਂ ਸੀ, ਅੱਜ ਸਵਾਗਤ ਉਹਦੇ ਬੱਚਿਆਂ ਸਵਾਗਤ, ਇੱਕ ਭਗੀਰਥ ਬੱਚਿਆ ਸੀ, ਭਗੀਰਥ ਮੈਂ ਕਿਹਾ ਕਰਾਂ ਕੀ, ਮੈਂ ਹੁਣ ਕੁਛ ਕਰ ਨਹੀਂ ਸਕਦਾ, ਜਾਨਵਰ ਅਸਤੀਆਂ ਨੂੰ ਮੁੱਖ ਲਗਾ ਕੇ ਇੱਕ ਸਤੁਤੀ ਕੀਤੀ ਸੀ, ਮਾਂ ਪ੍ਰਗਟੀ ਕਰੋ, ਮੇਰੀ ਧਾਰਾ ਇੰਨੀ ਤੇਜ ਹੈ ਇਸ ਨੂੰ ਕੁਛ ਸਹਿਣ ਨਹੀਂ ਕਰ ਸਕਦਾ, ਗੰਗਾ ਮਈਆ ਕੀ ਅਸਤੀਆਂ ਕੋ ਜਲ ਪ੍ਰਵਾਹ ਕਰਨ ਕੇ ਲਈ ਆਪਣੀ ਜਟਾ ਮੇ। ਰਾਮ ਜੀ ਦੀ ਸਤੀ ਦੀ ਪ੍ਰੀਖਿਆ ਲਈ ਸੀ, ਕਹਿੰਦੇ ਉਸ ਵਕਤ ਹਨੁਮਾਨ ਸ਼ੰਕਰ ਨੇ ਕਿਹਾ, ਜਗਤ ਦੇ ਬਾਹਰ ਤੇ ਰੂਪ ਕਿਹੜਾ ਥਾਂ ਕਰ ਲਏ, ਵਾਪਸ ਆ ਗਏ। ਇਹ ਨਵਾਂ ਜੀ ਬੇਟੀ ਨਮਾਤਾ ਵੀ ਪ੍ਰਮਾਣ ਦਿੰਦੇ, ਸ਼ਾਸਤਰ ਲਿਖਦਾ ਹੈ ਕਾਰਨ ਕੀ ਹੋਇਆ,
ਸਾਬਰ ਭਗਵਾਨ ਸ਼ੰਕਰ ਨੇ ਹੋਣਾ ਸੀ ਕਿਆ ਉਹਦੇ ਇਲਾਜੀ ਪ੍ਰਮਾਣ ਨੇ ਇਹ ਸਵਾਗਤ ਫੜਿਆ 10ਵੇਂ ਦਿਨ ਕੁਸ਼ਾ ਭਾਗ ਕੇ 10ਵੇਂ 16 ਪਿੰਡ ਕਿਰਿਆ ਰਜੇਸ਼ੀ ਉਸ ਦੇਹ ਵਿੱਚ ਆਤਮਾ ਹੀ ਨਹੀਂ ਉਹਦੇ ਦਾ ਪਿੰਡ ਬਿੰਦਾ ਜਿਹਨੂੰ ਕਹਿੰਦੇ ਆ ਸਿਰ ਪਿੰਡੀ ਕਰਮ ਈਸਾ ਈਸਾ ਬ੍ਰਿਧ ਪਿਤਾ ਦੇ ਵਿੱਚ ਉਹਨੂੰ ਪਸੀ ਆਪਣੀ ਆਸਤਾ ਸ਼ਰਧਾ ਦੇ ਨਾਲ ਕਰਮ ਨੂੰ ਕਰਵਾ ਦਿੱਤਾ ਹੈ ਅੱਜ ਸ਼ਕਤੀ ਪੀਠ ਮੰਦਰ ਦੇ ਪ੍ਰਾਂਗਣ ਵਿੱਚ ਬੈਠ ਕੇ ਅੱਜ ਰਾਮ ਹਾਲ ਵਿੱਚ ਬੈਠ ਕੇ ਰਾਮ ਰਾਮ ਨਾਮ ਕੇ ਹੀਰੇ ਮੋਤੀ ਮੈਂ ਬਿਖਰਾ ਮੋ ਗਲੀ ਗਲੀ ਲੈ ਲੋ ਰੇ ਕੋਈ ਰਾਮ ਕਾ ਪਿਆਰਾ ਅਰੇ ਸ਼ੋਰ ਮਚਾਓ ਗਲੀ ਗਲੀ ਸਾਰਿਆਂ ਨੇ ਮੇਰੇ ਨਾਲ 2 ਮਿੰਟ ਵਾਸਤੇ ਬੋਲਣਾ ਬੋਲੋ ਰਾਮ ਬੋਲੋ ਰਾਮ ਬੋਲੋ ਰਾਮ ਰਾਮ ਉਹ ਵੀ ਅਮਰਾਵਤੀ ਵਿੱਚ ਬੈਠ ਕੇ ਤੁਹਾਡੇ ਉੱਤੇ ਫੁੱਲਾਂ ਦੀ ਵਰਸ਼ਾ ਕਰਨਗੇ ਕਿ ਧੰਨ ਹੈ ਮੇਰਾ ਪਰਿਵਾਰ ਜਿਹੜਾ ਮੈਨੂੰ ਯਾਦ ਕਰ ਰਿਹਾ ਹੈ ਅੱਜ ਦੀ ਮੇਰੀ ਅੰਸ਼ ਅੱਜ ਬਜ਼ੁਰਗਾਂ ਨੂੰ ਯਾਦ ਕਰ ਮਾਇਆ ਕੇ ਦੀਵਾਨੋ ਸੁਣ ਲੋ ਇੱਕ ਜਿਹੜੀ ਐਸਾ ਮਨ ਤਲ ਤਿਆਰੇ ਮਾਲਖ ਨਾਨਾਏਗਾ ਝੂਠੀ ਮਾਇਆ ਝੂਠੀ ਕਾਇਆ ਝੂਠਾ ਸਭ ਸੰਸਾਰੇ ਸੱਚਾ ਕੌਣ ਇੱਕ ਪ੍ਰਭੂ ਦਾ ਨਾਮ ਇਹਨੇ ਲਾਣਾ ਹੈ ਬੇੜਾ ਤੁਹਾਡਾ ਉਹ ਮਾਇਆ ਦੇ ਪੰਜਾਬ ਦੇ ਵਿੱਚ ਮੈਨੂੰ ਮਾਇਆ ਤੋਂ ਗੱਲ ਯਾਦ ਚੌਧਰੀ ਬੈਠਾ ਹੈ ਰਾਜਾ ਅਕਬਰ ਕਹਿੰਦਾ ਚੌਧਰੀ ਮੈਨੂੰ ਜਲ ਪਿਲਾ ਦੇ ਪੀਓ ਜਲ ਪੀਤਾ ਪਿਆਸ ਬੁਝਾ ਲੇ ਰਾਜਾ ਅਕਬਰ ਕਹਿੰਦਾ ਚੌਧਰੀ ਤੈਨੂੰ ਪਤਾ ਮੈਂ ਕੌਣ ਹਾਂ ਮੈਨੂੰ ਨਹੀਂ ਪਤਾ ਮੈਂ ਰਾਜਾ ਅਕਬਰ ਤੈਨੂੰ ਜਦੋਂ ਵੀ ਕੋਈ ਜ਼ਰੂਰਤ ਪਵੇ ਸਾਡੇ ਕੋਲ ਆ ਜਾ ਦੇਖੋ ਬੱਗਾ ਸਾਹਿਬ ਇਹ ਸੰਸਾਰ ਹੈ ਦਾਨ ਨੂੰ ਪਹਿਚਾਣ ਦਾ ਰਸਤਾ ਵੀ ਜਿਹੜਾ ਹੈ ਉਹ ਬੰਦੇ ਕੋਲ ਕੋਈ ਨਾ ਕੋਈ ਹੋਣਾ ਚਾਹੀਦਾ ਪਤਨੀ ਨੇ ਕਿਹਾ ਜਾਓ ਰਾਜਾ ਅਕਬਰ ਨੇ ਕਿਹਾ ਸੀ ਪਹੁੰਚ ਗਿਆ ਰਾਜੇ ਦੇ ਦਰਬਾਰ ਵਿੱਚ ਦਰਬਾਰ ਨੂੰ ਕਿਹਾ ਵੀ ਜਾ ਕੇ ਚੌਧਰੀ ਆ ਦਰਬਾਰ ਨੂੰ ਜਾ ਕੇ ਕਹਿੰਦਾ ਮਹਾਰਾਜ ਚੌਧਰੀ ਕਹਿੰਦੇ ਅੰਦਰ ਜੀ ਰਾਜਾ ਅਕਬਰ ਦੋਨੇ ਹੱਥ ਫੈਲਾ ਕੇ ਇੱਕੋ ਗੱਲ ਕਹਿੰਦਾ ਹੈ ਇਹ ਅੱਲਾ ਮੀਆਂ ਮੈਨੂੰ ਇੰਨੀ ਦੌਲਤ ਦੇ ਮੈਂ ਲੋਕਾਂ ਨੂੰ ਦਾਨ ਦਿੰਦਾ ਜਿਸ ਵਕਤ ਚੌਧਰੀ ਨੇ ਇੰਨੇ ਸ਼ਬਦ ਸੁਣੇ ਉਹ ਤਾਂ ਵਾਪਸ ਰਾਜਾ ਅਕਬਰ ਆਵਾਜ਼ ਦਿੰਦਾ ਉੱਠ ਕੇ ਕਹਿੰਦਾ ਚੌਧਰੀ ਕਿੱਧਰ ਆਇਆ ਮੰਗ ਕੀ ਚਾਹੀਦਾ ਤੈਨੂੰ ਕੀ ਮੰਗਾ ਤੂੰ ਤਾਂ ਬੇਟੂ ਜ਼ਿਆਦਾ ਦਿਖਾ ਰਹੀ ਜਿਸਦੇ ਕੋਲੋਂ ਤੂੰ ਮੰਗ ਰਹੇ ਹੈ ਅਸੀਂ ਵੀ ਉਹਦੇ ਕੋਲੋਂ ਮੰਗਾਂਗੇ ਜਿਹੜਾ ਕਿ ਸਾਰੀ ਦੁਨੀਆ ਨੂੰ ਦੇਣ ਵਾਲਾ ਹੈ ਬੰਦਾ ਕੁਛ ਦਿੰਦਾ ਨਾ ਦਾਨ ਕੋਲ ਮੈਂ ਦਿੱਤਾ ਨਹੀਂ ਤੁਹਾਨੂੰ ਪਰਮਾਤਮਾ ਨੇ ਵਾਹਿਗੁਰੂ ਅਕਾਲ ਪੁਰਖ ਨੇ ਦਿੱਤਾ ਹੈ ਉਹਦੀ ਨੇਕ ਕਮਾਈ ਦੇ ਵਿੱਚ ਤੁਸੀਂ ਦਾਨ ਆਪਣੇ ਪਿਤਰੀਆਂ ਦੇ ਨਿਵੇਦ ਕਰਦੇ ਲੱਖਾਂ ਵਾਲਿਆਂ ਨੂੰ ਲੱਖ ਲੱਖ ਜਿਹੜੇ ਹਜ਼ਾਰਾਂ ਵਾਲੇ ਉਸ ਤੋਂ ਚੰਗੇ ਤੇ ਬਾਹਰ ਲੱਖ ਸਰਹਾਨੇ ਸੌਂਦੇ ਨੇ ਉਹ ਸਾਈਂ ਦਾਸਾ ਸਭ ਤੋਂ ਚੰਗੇ ਨਾਮ ਪ੍ਰਭੂ ਦਾ ਲੈਂਦੇ ਮਾਇਆ ਕੇ ਦੀਵਾਨੋ ਸੁਣ ਲੋ ਧਨ ਦੌਲਤ ਹਾਰੇ ਮਾਲ ਫਿਰ ਜਾਣਾ ਜਿਹੀ ਥਰਾ ਲੈ ਜਾਵੇਗਾ ਸੁੰਦਰ ਕਾਇਆ ਮਾਤੀ ਨਾਸ਼ਮਾਨ ਪੰਜ ਭੂਤਾਂ ਦੇ ਪੰਜ ਤਤਵ ਦਾ ਸ਼੍ਰੀ ਇੱਕ ਨਦੀ ਗਲੀ ਲੈ ਲੋ ਰੇ ਕੋਈ ਰਾਮ ਕਾ ਪਿਆਰਾ ਅਰੇ ਸ਼ੋਰ ਮਚਾਓ ਗਲੀ ਗਲੀ ਬੋਲੋ ਰਾਮ ਬੋਲੋ ਰਾਮ ਬੋਲ
बोलो रामे रामे राम, बोलो बोलो राम, बोलो राम, बोलो रामे रामे राम। जिन जिन ने ये मोती लूटे वे तो माला माल हुए, धन दौलत के बने पुजारी आखर वे कंगाल हुए। माया के उत्ते शेष नंग बन के बैठे, एक राजा जा रहा है, रस्ते एक मंत्री नाल है, जाते जाते मन में सोचता है कि मंत्री वो किन्ने का माल इकट्ठा कर लिया है। मंत्री सारा अपना कैलकुलेशन करके अपना दस्ता है, कहना मारे और इस शोक सभा दे विच, शोक सभा तो नहीं, मैं श्रद्धांजलि सभा कहांगा, इस श्रद्धांजलि सभा दे विच बैठे इस परिवार दे नाल आए समूह गणमान्य व्यक्ति, मेरिया भैणा बीबिया, श्री चमन लाल जी जिन्हों व्यापार और समाजिक जगत दे विच लाल भाई दे नाम से जाना जाता है। बड़ा ही व्यापारिक और समाजिक और परिवारिक जीवन दे विच शुरुआती दौर से बड़ा ही संघर्ष किया, परिवार को खड़ा किया, व्यापार जगत दे विच खास करके कपड़े दे काम च रेडीमेड गारमेंट दे काम दे विच अपनी पहचान बनाई। लाल जी के चरणों में अर्पण करके इन्होंने बच्चों को आशीर्वाद दिए और गायत्री मंत्रा का उच्चारण करके आज की इस शोक सभा विसर्जन करिए। और खास तौर पर देवी कला मंदिर प्रबंधक कमेटी के साथ प्रधान श्री शीतल राजेश विधि वालों भी श्रद्धा सुमन में अर्पण करना वा गायत्री मंत्र का उच्चारण और जेडे कुड़म बरादरी नानका दादका साढ़े अरोवंश के भी पगड़ी या तौलिया लैके आते हैं अगे लैके आओ, बच्चे आशीर्वाद दे के कार्य संपूर्ण करिए। भोजन का इंतजाम है, लंगर सारे ग्रहण करके जाना और चाय जल पान ग्रहण करके जाने की कृपा करें। इधर खड़े हो गए मोह रानी आज एक बन गया बाई जी बेटा मिल रही बाई जी भाई जी आओ भी आशीर्वाद।